ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਆਂਟੀ ਜੀ, ਤੁਹਾਡਾ ਨਾਂ ਕੀ ਹੈ? ਹਰਜਿੰਦਰ ਕੌਰ ਰੰਧਾਵਾ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਹੋਇਆ ਸੀਗਾ ਮਹਿਦਪੁਰ ਦੇ ਲਾਗੇ ਪਿੰਡ ਆ ਉਦੋਵਾਲ। ਓਕੇ, ਉਦੋਵਾਲ ਸ਼ਾਹਕੋਟ ਲਾਗੇ। ਓਕੇ ਜੀ। ਹਾਂਜੀ, ਉਦੋਵਾਲ ਚ ਹੋਇਆ ਸੀ। ਓਕੇ, ਹਾਂਜੀ। ਤੇ ਤੁਹਾਡਾ ਕੈਨੇਡਾ ਆਉਣ ਦਾ ਫੈਸਲਾ ਕਦੋਂ ਤੇ ਕਿਸ ਤਰ੍ਹਾਂ ਬਣਿਆ? ਅਸੀਂ ਆਪਦੀ ਗੁੱਡੀ ਭੇਜੀ ਸੀ, ਉਹਦੇ ਡੈਡੀ ਦੀ ਭੂਆ ਫੁੱਫੜ ਸੀ ਇੱਥੇ ਕੰਦੋਲਾ। ਤੁਹਾਡੀ ਡਾਟਰ? ਹਾਂਜੀ, ਵੱਡੀ ਬੇਟੀ ਮੇਰੀ। ਹਾਂਜੀ, ਤੁਹਾਡੀ ਪਹਿਲਾਂ ਉਹਨਾਂ ਨੇ ਮੰਗਾਈ ਸੀ। ਓਕੇ, ਉਹਨੇ ਫੇਰ ਜਿੱਦਾਂ ਸਾਨੂੰ ਮੰਗਾਇਆ। ਓਕੇ ਓਕੇ ਜੀ, ਓਕੇ ਜੀ। ਤੇ ਫਿਰ ਕਦੋਂ, ਕਿਹੜੇ ਸਾਲ ਤੁਸੀਂ ਆਏ ਕੈਨੇਡਾ? ਸਾਨੂੰ ਹੋ ਗਏ 16 ਸਾਲ ਆਇਆ। 16 ਸਾਲ ਹੋ ਗਏ। 16 ਸਾਲ ਹੋ ਗਏ। ਓਕੇ ਓਕੇ। ਹਾਂਜੀ। ਤੇ ਜਦੋਂ ਤੁਸੀਂ ਕੈਨੇਡਾ ਸਭ ਤੋਂ ਪਹਿਲੀ ਵਾਰੀ ਆਏ, ਤੁਸੀਂ ਕਿੱਥੇ ਵੈਨਕੂਵਰ ਆਏ ਸੀਗੇ? ਹਾਂਜੀ, ਅਸੀਂ ਵੈਨਕੂਵਰ ਉਤਰੇ ਸੀ। ਓਕੇ। ਆਹੀ ਰੁੱਤ ਸੀ, ਖਾਲੀ ਖਾਲੀ। ਸਾਨੂੰ ਜਿੱਦਾਂ ਸਾਰੇ ਬੂਟੇ ਲੱਗਦੇ ਸੀ ਵੀ ਇੱਥੇ ਅਸੀਂ ਕੀ ਖਾਵਾਂਗੇ, ਕੀ ਕਰਾਂਗੇ। ਜਿੱਦਾਂ ਟਰੀਆਂ ਦੇ ਪੱਤੇ ਵੀ ਝੜ ਗਏ ਸੀ ਜਦੋਂ ਅਸੀਂ ਆਏ ਆ। ਹਾਂਜੀ, ਸਰਦੀ ਸੀਗੀ ਉਸ ਟਾਈਮ ਤੇ? ਸਰਦੀਆਂ 12ਵੇਂ ਮਹੀਨੇ ਚ ਆਏ ਸੀ ਅਸੀਂ। ਓਕੇ ਓਕੇ। ਤੇ ਉਹ ਜਿੱਦਾਂ ਸੀਜ਼ਨ ਸਾਲ ਅਸੀਂ ਬਹੁਤ ਔਖੇ ਹੋ ਕੇ ਕੱਢਿਆ, ਵੀ ਜਿੱਦਾਂ ਸਾਡਾ ਦਿਲ ਨਹੀਂ ਲੱਗਦਾ ਸੀ, ਉਦਾਂ ਸਾਡੀ ਬੇਟੀ ਦੇ ਬੱਚੇ ਸੀਗੇ, ਉਹਨਾਂ ਦੇ ਨਾਲ ਜਿੱਦਾਂ ਅਸੀਂ ਬੀਜੀ ਰਹਿੰਦੇ ਸੀ। ਹਾਂਜੀ ਹਾਂਜੀ। ਤੇ ਫਿਰ ਬਾਅਦ ਵਿੱਚ ਇੱਥੇ ਨਰਸਰੀ ਹੁੰਦੀ ਸੀ, ਸਟੂਵਰ ਨਰਸਰੀ ਗੋਰੇ ਦੀ। ਕਿੱਥੇ? ਇਨ ਕਲੋਨਾ ਚ। ਹਾਂਜੀ ਹਾਂਜੀ। ਤੇ ਉੱਥੇ ਫੇ ਜਿੱਦਾਂ ਸਾਨੂੰ ਕੰਮ ਮਿਲ ਗਿਆ ਮੇਰੇ ਘਰ ਵਾਲੇ ਨੂੰ, ਤਾਂ ਮੇਰੇ ਬੇਟੇ ਨੂੰ। ਓਕੇ। ਤੇ ਬੇਟੀ ਵੀ ਮੇਰੀ ਉੱਥੇ ਨਰਸਰੀ 'ਚ ਲੱਗ ਪਈ ਕੰਮ ਕਰਨ। ਨਹੀਂ, ਪਹਿਲੇ ਤੁਹਾਡੀ ਬੇਟੀ ਵੈਨਕੂਵਰ ਸੀ? ਨਹੀਂ, ਇੱਥੇ ਹੀ ਸੀਗੀ। ਉਹ ਵੱਡੀ ਸੀ। ਅੱਛਾ। ਉਹ ਇੱਥੇ ਵੈਸਟਰਨ ਸਟਾਰ ਇੱਕ ਸੀਗੀ ਫੈਕਟਰੀ, ਉਹ 'ਚ ਕੰਮ ਕਰਦੀ ਸੀ। ਓਕੇ। ਟਰੱਕਾਂ ਦਾ ਜਿੱਦਾਂ ਸੀਟਾਂ ਸੂਟਾਂ ਬਣਦੀਆਂ ਸੀ। ਹਾਂਜੀ ਹਾਂਜੀ ਹਾਂਜੀ। ਤੇ ਛੋਟੀ ਬੇਟੀ ਜੇ ਸਾਡੇ ਨਾਲ ਆਈ ਸੀ, ਬੇਟਾ ਨਾਲ ਆਇਆ ਸੀ। ਓਕੇ, ਸੋ ਤੁਹਾਡੀ ਛੋਟੀ ਬੇਟੀ, ਤੁਸੀਂ, ਤੁਹਾਡਾ ਬੇਟਾ ਤੇ ਤੁਹਾਡੇ ਹਸਬੰਡ, ਤੁਸੀਂ ਇਕੱਠੇ ਆਏ? ਹਾਂਜੀ, ਅਸੀਂ ਇਕੱਠੇ ਆਏ। ਓਕੇ, ਫਿਰ ਉਹਦੇ ਬਾਅਦ ਤੁਸੀਂ ਕਲੋਨਾ ਆ ਗਏ? ਹਾਂਜੀ, ਕਲੋਨੇ 'ਚ ਹੀ ਅਸੀਂ ਆਏ, ਕਲੋਨੇ 'ਚ ਹੀ ਰਹੇ ਆ। ਓਕੇ। ਕਿਸੇ ਪਾਸੇ ਗਏ ਨਹੀਂ। ਹੁਣ ਨਹੀਂ ਸਾਡਾ ਜੀ ਕਰਦਾ। ਜਿੱਦਾਂ ਬਹੁਤ ਵਧੀਆ ਟਾਊਨ ਸੀਗਾ। ਹੁਣ ਦੁਨੀਆ ਜਿੱਦਾਂ ਬਹੁਤ ਆ ਗਈ ਆ, ਬਹੁਤ ਜ਼ਿਆਦਾ ਰੱਚ ਹੋ ਗਿਆ। ਹਾਂਜੀ ਹਾਂਜੀ। ਜਿੱਦਾਂ ਬਹੁਤ ਵਧੀਆ ਸੀ। ਹੁਣ ਡਰੱਗ ਦਾ ਇੱਥੇ ਪਤਾ ਨਹੀਂ ਸੀ ਕਿਸੇ ਨੂੰ। ਹੁਣ ਜਿੱਦਾਂ ਡਰੱਗ ਦਾ ਵੀ ਧੰਦਾ ਚੱਲ ਪਿਆ। ਹੁਣ ਜਿੱਦਾਂ ਇਦਾਂ ਔਖਾ ਲੱਗਦਾ ਗਾਂ, ਜਿਹੜੇ ਸਾਡੇ ਛੋਟੇ ਛੋਟੇ ਪੋਤੇ ਪੋਤੀਆਂ, ਦੋਤੇ ਦੋਤੀਆਂ ਆ ਸਾਡੇ, ਉਹਨਾਂ ਲਈ ਜਿੱਦਾਂ ਸਾਨੂੰ ਡਰ ਲੱਗਦਾ ਆ ਵੀ ਹੁਣ ਮਾਹੌਲ ਇੱਥੇ ਖਰਾਬ ਹੋ ਗਿਆ। ਜਿੱਦਾਂ ਬਹੁਤ ਵਧੀਆ ਸੀ ਇਹ ਸ਼ਹਿਰ। ਥੋੜਾ ਜਿਹਾ ਮੈਨੂੰ ਪੁਰਾਣੇ ਟਾਈਮ ਬਾਰੇ ਦੱਸੋ, ਜਦੋਂ ਤੁਸੀਂ ਆਏ ਸੀਗੇ ਨਵੇਂ ਕੈਨੇਡਾ। ਤੁਹਾਡੇ ਜਿਹੜੇ ਜਿੱਦਾਂ ਪਹਿਲੇ 5 ਸਾਲ ਸੀਗੇ, ਤੁਸੀਂ ਕੀ ਕੀਤਾ? ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਥੋੜਾ ਉਹਦੇ ਬਾਰੇ, ਕੀ ਦਿੱਕਤਾਂ ਦਾ ਸਾਹਮਣਾ ਕੀਤਾ, ਥੋੜਾ ਉਹਦੇ ਬਾਰੇ ਦੱਸਿਓ। ਇਦਾਂ ਸੀਗਾ ਵੀ ਜਿੱਦਾਂ ਫਿਰ ਪਹਿਲੋਂ ਆਉਂਦਿਆਂ ਨੂੰ ਤੰਗੀ ਹੁੰਦੀ ਆ। ਜਿਹੜੇ ਪਹਿਲੇ ਆਏ ਆ ਉਹ ਜਿੱਦਾਂ ਚਾਹੁੰਦੇ ਨਹੀਂ ਹੁੰਦੇ ਵੀ ਇਹ ਜਿਹੜੇ ਨਵੇਂ ਆਏ ਆ ਉਹ ਕਾਮਯਾਬ ਹੋ ਜਾਣ। ਤੇ ਜਿੱਦਾਂ ਤਾਂ ਔਖਾ ਲੱਗਾ। ਬੇਸਮੈਂਟ ਦਾ ਰੈਂਟ ਦੇਣਾ, ਆਪਦਾ ਜਿੱਦਾਂ ਖਾਣ ਪੀਣ ਦਾ ਵੀ ਜਿੱਦਾਂ ਕਰਨਾ। ਬੇਟਾ ਮੇਰਾ ਜਿੱਦਾਂ ਇੰਗਲੈਂਡ 'ਚ ਸੀਗਾ, ਉਹ ਸਾਡਾ ਬਹੁਤ ਫਿਕਰ ਕਰਦਾ ਸੀ ਵੀ ਜੇ ਤੁਹਾਨੂੰ ਤੰਗੀ ਆ ਤਾਂ ਮੈਂ ਜਿੱਦਾਂ ਤੁਹਾਨੂੰ ਪੈਸੇ ਪਾ ਦਊਂਗਾ ਜਾਂ ਮੈਂ ਹੈਲਪ ਕਰੂੰਗਾ। ਤੇ ਪਰ ਜਿੱਦਾਂ ਬਹੁਤ ਵਧੀਆ ਰਿਹਾ। ਜਿੱਦਾਂ ਛੋਟੇ ਛੋਟੇ ਬੱਚੇ ਸੀ ਮੇਰੀ ਬੇਟੀ ਦੇ, ਉਹ ਮੈਂ ਸਾਂਭਣੇ ਸੀਗੇ। ਜਿੱਦਾਂ ਥੋੜਾ ਟਾਈਮ ਕੰਮ ਕਰਦੀ ਹੁੰਦੀ ਸੀ, ਥੋੜਾ ਕੰਮ ਕਰ ਲੈਣਾ। ਜਦ ਮੈਂ ਜਾਂਦੀ ਆਈ ਆ, ਮੈਂ ਜਿੱਦਾਂ ਫਾਰਮਾਂ 'ਚ ਹੀ ਕੰਮ ਕੀਤਾ। ਓਕੇ। ਜਿੱਦਾਂ ਬੱਚਿਆਂ ਦਾ ਕਰਕੇ ਫਿਰ ਬੱਚੇ ਵੀ ਸਾਂਭਣੇ। ਜਦੋਂ ਕੁੜੀਆਂ ਨੂੰ ਛੁੱਟੀ ਹੋਣੀ ਤਾਂ ਉਦੋਂ ਵੇਲੇ ਕਵੇਲੇ ਚਲੇ ਜਾਣਾ ਫਾਰਮ 'ਚ ਕੰਮ ਕਰਨ। ਓਕੇ। ਤੇ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀਗੀ ਜਦੋਂ ਤੁਸੀਂ ਨਵੇਂ ਆਏ ਸੀ ਇੱਥੇ ਕਲੋਨਾ ਵਿੱਚ? ਆਪਣੇ ਸੀਗੇ ਕਾਫੀ ਕਿ ਘੱਟ ਸੀ? ਜਿੱਦਾਂ ਅਸੀਂ ਇਸੇ ਗੁਰਦੁਆਰੇ 'ਚ ਜਿੱਦਾਂ ਆਉਂਦੇ ਸੀ, ਬੇਟੀ ਸਾਡੀ ਇਸ ਗੁਰਦੁਆਰੇ 'ਚ ਆਉਂਦੀ ਸੀ। ਓਕੇ। ਤੇ ਜਿੱਦਾਂ ਬਹੁਤ ਸੋਹਣਾ ਪਿਆਰ ਸੀ। ਹੁਣ ਜਿਹੜੀਆਂ ਨਵੀਆਂ ਫੈਮਲੀਆਂ ਆਈਆਂ, ਉਹਨਾਂ ਨੂੰ ਕਿਸੇ ਬਾਰੇ ਕੁਝ ਪਤਾ ਹੀ ਨਹੀਂ ਵੀ ਪਿਆਰ ਨਾਲ ਕਿਸੇ ਨੂੰ ਬੁਲਾਉਣਾ ਜਾਂ ਪਿਆਰ ਨਾਲ ਕਿਸੇ ਨੇ ਨਾ ਰਹਿਣਾ ਆ। ਜਿੱਦਾਂ ਮੈਂ ਹਜੇ ਵੀ ਕਈਆਂ ਆ ਕੁੜੀਆਂ ਆ ਸਾਡੀਆਂ, ਮੈਂ ਆਪਣੀਆਂ ਕੁੜੀਆਂ ਆ ਰਹੀਆਂ ਸਾਰੀਆਂ ਨੂੰ ਸਮਝਦੀ ਆ। ਜਿੱਦਾਂ ਹਜੇ ਵੀ ਮੈਂ ਕਈ ਵਾਰੀ ਇਹਨਾਂ ਨੂੰ ਕੁਛ ਨਾ ਕੁਛ ਕਹਿ ਦਿੰਨੀ ਆ। ਇਹਨਾਂ ਨੂੰ ਜਿੱਦਾਂ ਪਤਾ ਹੈ ਵੀ ਆਂਟੀ ਜਿੱਦਾਂ ਗੁੱਸੇ ਨਾਲ ਨਹੀਂ ਕਹਿੰਦੀ, ਓਦਾਂ ਹੀ ਕਹਿੰਦੀ ਆ। ਜਿੱਦਾਂ ਹੁਣ ਦੀਆਂ ਜਿਹੜੀਆਂ ਕੁੜੀਆਂ, ਉਹਨੂੰ ਤੁਸੀਂ ਮੁੰਡੇ ਆ, ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ। ਸਹੀ ਗੱਲ ਹੈ। ਉਹ ਕਹਿ ਦਿੰਦੇ ਆ ਸਾਡਾ ਮਾਂ ਪਿਓ ਨਹੀਂ ਕਹਿੰਦਾ, ਤੁਸੀਂ ਕੌਣ ਹੁੰਦੇ ਸਾਨੂੰ ਕਹਿਣ ਲਈ। ਜਿੱਦਾਂ ਹੁਣ ਦਾ ਤੇ ਉਦੋਂ ਦਾ ਬਹੁਤ ਫਰਕ ਆ, ਦੋ ਅੱਧੀ ਦਾ ਫਰਕ ਆ। ਹਾਂਜੀ। ਤੇ ਉਸ ਟਾਈਮ ਤੇ ਕਰਦੇ ਹੁੰਦੇ ਸੀ ਕਿ ਇੰਡੀਅਨ ਫੈਸਟੀਵਲ ਸੈਲੀਬ੍ਰੇਟ, ਜਿੱਦਾਂ ਦੀਵਾਲੀ, ਵਿਸਾਖੀ? ਹਾਂਜੀ, ਜਦੋਂ ਤੁਸੀਂ ਨਵੇਂ ਆਏ ਸੀ ਉਸ ਟਾਈਮ ਤੇ ਗੁਰਦੁਆਰੇ 'ਚ ਮਨਾਉਂਦੇ ਸੀ। ਓਕੇ। ਹਾਂਜੀ, ਗੁਰਦੁਆਰੇ 'ਚ ਹੀ ਮਨਾਉਂਦੇ ਸੀ। ਵਿਸਾਖੀ ਵੀ, ਦੀਵਾਲੀ ਵੀ, ਜਿੱਦਾਂ ਸਾਰੇ ਲੋਹੜੀ ਵੀ, ਤੇ ਇੱਥੇ ਗੁਰਦੁਆਰੇ 'ਚ ਹੀ ਮਨਾਉਂਦੇ ਸੀ।
ਓਕੇ ਹਾਂਜੀ ਤੇ ਫਿਰ ਤੁਸੀਂ ਇੰਡੀਆ ਜਾਂਦੇ ਰਹਿੰਦੇ ਸੀਗੇ? ਹਾਂਜੀ ਇੰਡੀਆ ਅਸੀਂ ਗਏ ਸੀ ਪਹਿਲਾਂ 5-6 ਸਾਲੀ ਪਹਿਲਾਂ ਗਏ ਸੀਗੇ। ਹਾਂਜੀ ਹਾਂਜੀ ਫੇ ਬਾਅਦ ਵਿੱਚ ਜਾ ਕੇ ਆਏ ਤੇ 3 ਵਾਰੀ ਗਏ ਅਸੀਂ ਜਿੱਦਾਂ 16 ਸਾਲਾਂ ਚ ਹਾਂਜੀ ਇੰਡੀਆ। ਓਕੇ ਹਾਂਜੀ ਓਕੇ ਵੈਰੀ ਨਾਈਸ ਜੀ। ਤੇ ਹੋਰ ਫਿਰ ਬਾਕੀ ਤੁਹਾਡਾ ਜਿੱਦਾਂ ਪੰਜਾਬੀ ਕਮਿਊਨਿਟੀ ਦਾ ਇਨ ਜਨਰਲ ਇੱਥੇ ਕਿਸ ਤਰ੍ਹਾਂ ਦਾ ਰਹਿ ਰਿਲੇਸ਼ਨ ਗੋਰਿਆਂ ਨਾਲ ਤੇ ਬਾਕੀ ਕਮਿਊਨਿਟੀਜ਼ ਦੇ ਨਾਲ? ਗੋਰਿਆਂ ਨਾਲ ਜਿੱਦਾਂ ਜਿੱਦਾਂ ਜ਼ਿਆਦਾ ਨਹੀਂ ਰਿਹਾ ਜਿੱਥੇ ਇੱਥੇ ਇਦਾਂ ਜਿੱਦਾਂ ਨੇਟਿਵਸ ਨੇ ਉਹਨਾਂ ਦੇ ਨਾਲ ਵੀ ਕਿਦਾਂ ਰਹੇ? ਜਿੱਦਾਂ ਸਾਡੇ ਜਿੱਦਾਂ ਨੇਬਰਸ ਜਿਹੜੇ ਜਿੱਦਾਂ ਬਹੁਤ ਵਧੀਆ ਸੀਗੇ। ਹਾਂਜੀ ਹਾਂਜੀ ਦੋ ਘਰ ਇੱਕ ਔਰਲੇ ਪਾਸੇ ਸਾਡੇ ਘਰ ਦੇ ਇੱਕ ਪਰਲੇ ਪਾਸੇ। ਜਿੱਦਾਂ ਇੱਕ ਤਾਂ ਮੇਰੀ ਉਹ ਦੋਤੀ ਨੇ ਪੋਤੇ ਨੇ ਮੇਰੇ ਨੇ 70-75 ਸਾਲ ਦੀ ਬੁੜੀ ਆ ਜਿਹੜੀ ਫਰੈਂਡ ਬਣਾਈ ਆ। ਅੱਛਾ ਉਹਦੇ ਕੋਲ ਕੁੱਤੇ ਲੈ ਕੇ ਸਾਡੇ ਘਰ ਦੇ ਮੋਰ ਦੀ ਲੰਘਦੀ ਆ। ਹਾਂਜੀ ਤਾਂ ਜਿੱਦਾਂ ਉਹਨੂੰ ਫਿਰ ਹੁਣ ਫਰੂਟ ਫਰਾਟ ਉਹਦੇ ਘਰ ਜਾ ਕੇ ਦੇ ਕੇ ਆਉਣਾ ਜਦੋਂ ਫਰੂਟ ਟੁੱਟਦਾ ਆ। ਹਾਂਜੀ ਤੇ ਜਿੱਦਾਂ ਬਹੁਤ ਕਰਦੇ ਆ ਗੋਰੇ, ਜਿੱਦਾਂ ਪਿਆਰ ਕਰਦੇ ਆ ਸਾਰੇ ਗੋਰੇ ਨਹੀਂ ਏਦਾਂ ਜੈਲਸ ਕਰਦੇ ਆ ਆਪਣੇ ਲੋਕਾਂ ਨਾਲ। ਜਿੱਦਾਂ ਬਹੁਤ ਪਿਆਰ ਕਰਦੇ ਆ ਗੋਰੇ। ਓਕੇ ਦੈਟਸ ਵੈਰੀ ਨਾਈਸ। ਤੇ ਤੁਸੀਂ ਫਿਰ ਕੰਮ ਜਿੱਦਾਂ ਕਿ ਤੁਸੀਂ ਫਾਰਮ ਵਿੱਚ ਕੰਮ ਕਰਦੇ ਹੁੰਦੇ ਸੀ ਤੇ ਉੱਥੇ ਵੀ ਕੋਈ ਤੁਹਾਨੂੰ ਜਿੱਦਾਂ ਕੋਈ ਦਿੱਕਤਾਂ ਆਈਆਂ ਕੁਝ ਜਿੱਦਾਂ ਕਿ ਰੇਸਿਜ਼ਮ ਜਾਂ ਕੁਝ ਉਹਦਾ ਦੀ ਡਿਸਕ੍ਰਿਮੀਨੇਸ਼ਨ? ਥੋੜਾ ਬਹੁਤਾ ਤੇ ਜਿੱਦਾਂ ਹੁੰਦਾ ਹੀ ਆ। ਜਿੱਦਾਂ ਲੋਕਾਂ ਨੇ ਕਈ ਲੋਕ ਕਹਿ ਦਿੰਦੇ ਕੰਮ ਕਰ ਲਓ ਘਰ ਨੂੰ ਚਲੇ ਜਾਓ ਪੈਸੇ ਨਾ ਮੰਗੋ। ਅੱਛਾ ਹਾਂਜੀ ਫ੍ਰੀ ਚ ਕੰਮ ਕਰਾਉਂਦੇ ਵੀ ਜਿੱਦਾਂ ਡਰ ਵੀ ਰਹਿੰਦਾ ਆ ਵੀ ਇਹ ਹੁਣ ਸਾਨੂੰ ਵੀਕਾਂ ਦੇ ਦੇਣ ਜਾਂ ਸਾਨੂੰ ਪੈਸੇ ਦੇ ਦੇਣ। ਏਦਾਂ ਹੁੰਦਾ ਆ ਜਿੱਦਾਂ ਠੀਕ ਠਾਕ ਹੀ ਰਿਹਾ ਵਧੀਆ ਰਿਹਾ। ਜਿੱਦਾਂ ਸੋਹਣੀ ਇੱਜ਼ਤ ਕਰਦੇ ਰਹੇ ਸਾਰੇ ਵੀ। ਚਲੋ ਇਹ ਸਿਆਣੀ ਆ। ਰੈਡ ਵੀ ਨਹੀਂ ਹੁੰਦੀ ਸੀ ਮੇਰੇ ਕੋਲ। ਕੀ ਨਹੀਂ ਹੁੰਦੀ ਸੀ? ਰਾਈਡ? ਅੱਛਾ ਹਾਂਜੀ ਹਾਂਜੀ ਨਹੀਂ ਹੁੰਦੀ ਸੀ ਮੇਰੇ ਕੋਲ। ਘਰੋਂ ਲੈ ਜਾਣਾ ਘਰ ਆਣ ਕੇ ਛੱਡ ਜਾਣਾ ਜਾਂ ਮੇਰੇ ਨਿਆਣਿਆਂ ਨੇ ਛੱਡ ਆਉਣਾ ਮੁੜ ਕੇ ਮੈਨੂੰ ਲੈ ਆਉਣਾ। ਜਿੱਦਣ ਛੁੱਟੀ ਹੋਣੀ ਉਦਣ ਮੇਰੇ ਨਿਆਣੇ ਮੇਰੇ ਨਾਲ ਹੁੰਦੇ ਸੀ। ਓਕੇ ਹਾਂਜੀ ਤਾਂ ਵਧੀਆ ਟਾਈਮ ਲੰਘਿਆ ਜਿੰਨਾ ਵੀ ਲੰਘਿਆ ਬਹੁਤ ਵਧੀਆ ਲੰਘਿਆ। ਨਹੀਂ ਬੜੀ ਚੰਗੀ ਗੱਲ ਹੈ ਜੀ। ਤੇ ਹੋਰ ਕੁਝ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਆਪਣੇ ਸਫ਼ਰ ਦੇ ਬਾਰੇ? ਬਸ ਸਫ਼ਰ ਬਹੁਤ ਵਧੀਆ ਰਿਹਾ ਸਾਰੇ। ਜਿੱਦਾਂ ਥੋੜੇ ਜਿਹੇ ਹੁਣ ਜਿੱਦਾਂ ਕਾਫੀ ਫੈਮਲੀਆਂ ਹੋ ਗਈਆਂ ਇਸ ਗੁਰਦੁਆਰੇ 'ਚ। ਥੋੜੀਆਂ ਜੀਆਂ ਫੈਮਲੀਆਂ ਅਸੀਂ ਸਾਰੇ ਇੱਕ ਦੂਏ ਦੀ ਬਹੁਤ ਇੱਜ਼ਤ ਕਰਦੇ ਆ। ਜਿੱਦਾਂ ਮੇਰਾ ਵੀ ਜਿੱਦਾਂ ਆਂਟੀ ਕਰਦੇ ਆ ਬਹੁਤ ਪਿਆਰ ਕਰਦੇ। ਮੈਨੂੰ ਏਦਾਂ ਨਹੀਂ ਵੀ ਲੱਗਾ ਵੀ ਕਦੇ ਵੀ ਕੋਈ ਜਿੱਦਾਂ ਮੈਂ ਕੋਈ ਨਫ਼ਰਤ ਕਰਦਾ ਆ ਜਾਂ ਕੋਈ ਜੈਲਸ ਕਰਦਾ ਏਦਾਂ ਦਾ ਕੁਛ ਨਹੀਂ। ਓਕੇ ਜੀ ਠੀਕ ਹੈ ਜੀ। ਨਹੀਂ ਥੈਂਕ ਯੂ ਸੋ ਮਚ ਜੀ ਤੁਸੀਂ ਟਾਈਮ ਕੱਢਿਆ ਤੇ ਆਪਣੀ ਸਟੋਰੀ ਸਾਨੂੰ ਦੱਸੀ। ਹਾਂਜੀ ਤੇ ਮੈਂ ਇੱਕ ਹੋਰ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਵੀ ਪੁਰਾਣੀ ਤਸਵੀਰਾਂ ਜਾਂ ਕੁਝ ਹੈਗੀਆਂ ਨੇ ਪੁਰਾਣੇ ਟਾਈਮ ਦੀਆਂ? ਨਹੀਂ ਮੇਰੇ ਕੋਲ ਨਹੀਂ। ਓਕੇ ਹਾਂਜੀ ਮੇਰੇ ਕੋਲ ਨਹੀਂ ਪੁਰਾਣੇ ਟਾਈਮ। ਓਕੇ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ। ਠੀਕ ਹੈ ਜੀ ਥੈਂਕ ਯੂ ਸੋ ਮਚ ਜੀ ਥੈਂਕ ਯੂ।